ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਾਧ ਸੰਗਤ ਜੀ ਸਮਾ ਹੈ ਸ੍ਰੀ ਸਹਿਜ ਪਾਠ ਦਾ ਅੱਜ ਦੇ ਸਹਿਜ ਪਾਠ ਆਪ ਜੀ ਸਰਵਣ ਕਰੋਗੇ ਧੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 1148 ਤੋਂ ਪੈਰੋ ਰਾਗ ਪ੍ਰਾਰੰਭ ਹੈ ਪੰਚਮ ਪਾਸ਼ਾ ਧੰ ਗੁਰअर्जਨ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਹਨ ਜੋ ਸੰਗਤ ਰੋਜ਼ਾਨਾ ਪਾਠ ਕਰਦੀ ਹੈ ਆਓ ਤਿਆਰ ਹੋਵੋ ਸਤਿਗੁਰਾਂ ਦੀ ਪਵਨ ਬਾਣੀ ਨੂੰ ਪਰ ਸੁਣ ਕੇ ਆਪਣੇ ਸਮੇ ਨੂੰ ਆਪਾਂ ਸਭ ਬਣਾਈਏ ਸਾਰੀ ਸੰਗਤ ਤਿਆਰ ਹੋਵ ਅਰੰਭ ਕਰਦੇ ਹਾਂ ਸਹਿਜ ਪਾਠ ਧੰਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੇ ਪਵਨ ਪਿਰ ਰੰਗ 1148 ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹਿ ਗੁਰੂ ਪੈਰੋ ਮਹੱਲਾ ਪੰਜਵਾ ਜਿਸ ਸਿਮਰਤ ਮਨ ਹੋਏ ਪਰਗਾਸ ਮਿਟੇ ਹਕਲੇਸ ਸੁਖ ਸਹਿਜ ਨਿਵਾਸ ਤਿਸਹਿ ਪ੍ਰਾਪਤ ਜਿਸ ਪ੍ਰਭ ਦੇ ਪੂਰੇ ਗੁਰ ਕੀ ਪਾਏ ਸੇਵ ਸਰਬ ਸੁਖਾ ਪ੍ਰਭ ਤੇਰੋ ਨਾਉ ਆਠ ਪਹਿਰ ਮੇਰੇ ਮਨ ਗਾਓ ਰਹਾਓ ਜੋ ਇੱਛਾ ਸੋਈ ਫਲ ਪਾਏ ਹਰ ਕਾ ਨਾਮ ਮਨ ਵਸਾਏ ਆਵਣ ਜਾਨ ਰਹੇ ਹਰ ਧਿਆਏ ਭਗਤ ਪਾਏ ਪ੍ਰਭ ਕੀ ਲਿਵ ਲਾਏ ਬਿਨਸੇ ਕਾਮ ਕ્રોਧ ਅਹੰਕਾਰ ਟੂਟੇ ਮਾਇਆ ਮੋਹ ਪਿਆਰ ਪ੍ਰਭ ਕੀ ਟੇਕ ਰਹਾ ਦਿਨ ਰਾਤ ਪਾਰ ਬ੍ਰਹਮ ਕਰੇ ਜਿਸ ਦਾ ਤੇ ਕਰਨ ਕਰਾਵਨ ਹਾਰ ਸੁਆਮੀ ਸਗਲ ਘਟਾ ਕੇ ਅੰਤਰ ਜਾਮੀ ਕਰ ਕਿਰਪਾ ਆਪਣੀ ਸੇਵਾ ਲਾਇ ਨਾਨਕ ਦਾਸ ਤੇਰੀ ਸਰਣਾਏ ਪੈਰੋ ਮਹੱਲਾ ਪੰਜਵਾ ਲਾਜ ਮਰੈ ਜੋ ਨਾਮ ਨਾ ਲੇਵੈ ਨਾ ਮੈਂ ਬਿਹੂਨ ਸੁਖੀ ਕਿਉ ਸੋਵੈ ਹਰ ਸਿਮਰਿ ਨਿਸ਼ਾੜ ਪਰਮਗਤ ਚਾਹੈ ਮੂਲ ਬਿਨਾ ਸਾਖਾਂ ਕਤ ਆਹੈ ਗੁਰ ਗੋਵਿੰਦ ਮੇਰੇ ਮਨ ਧਿਆਇ ਜਨਮ ਜਨਮ ਕੀ ਮੈਲ ਉਤਾਰੈ ਬੰਧਨ ਕਾਟ ਹਰ ਸੰਗਿ ਸੁਲਾਈ ਰਹਾਉ ਤੀਰਥ ਨਾਈ ਕਹਾ ਸੋਚ ਸੈਲ ਮਨ ਕਉ ਵਿਆਪੈ ਹਉ ਮੈ ਮੈਲ ਕੋਟ ਕਰਮ ਬੰਧਨ ਕਾ ਮੂਲ ਹਰ ਕੇ ਭਜਨ ਬਿਨ ਬਿਰਥਾ ਪੂਲ ਬਿਨ ਖਾਏ ਬੂਜੈ ਨਹੀਂ ਭੂਖ ਰੋਗ ਜਾਏ ਤਾਂ ਉਤਰੇ ਦੁਖ ਕਾਮ ਕ੍ਰੋਧ ਲੋਭ ਮੋਹਿ ਵਿਆਪਿਆ ਜਿਨ ਪ੍ਰਭ ਕੀਨਾ ਸੋ ਪ੍ਰਭ ਨਹੀਂ ਜਾਪਿਆ ਧੰ ਧੰ ਸਾਧ ਧੰ ਹਰ ਨਾਉ ਆਠ ਪਹਿਰ ਕੀਰਤਨ ਗੁਣ ਗਾਉ ਧੰ ਹਰ ਭਗਤੇ ਧੰ ਕਰਨ ਹਾਰ ਸਰਣ ਨਾਨਕ ਪ੍ਰਭ ਪੁਰਖ ਅਪਾਰ ਪੈਰੋ ਮਹੱਲਾ ਪੰਜਵਾ ਗੁਰ ਸੋ ਪ੍ਰਸੰਨ ਹੋਏ ਭਉ ਗਏ ਨਾਮ ਨਿਰੰਜਨ ਮਨ ਮਹਿ ਲਏ ਦੀਨ ਦਿਆਲ ਸਦਾ ਕਿਰਪਾਲ ਬਿਨਸ ਗਏ ਸਗਲੇ ਜੰਜਾਲ ਸੁਖ ਸਹਜ ਆਨੰਦ ਘਨੇ ਸਾਧ ਸੰਗ ਮਿਟੇ ਭੈ ਭਰਮ ਅੰਮ੍ਰਿਤ ਹਰ ਹਰ ਰਸਨ ਭਨੇ ਰਹਾਉ ਚਰਨ ਕਮਲ ਸਿਓ ਲਾਗੋ ਹੇਤ ਖਿਨ ਮਹਿ ਬਿਨਸਿਓ ਮਹਾ ਪਰੇਤ ਆਠ ਪਹਿਰ ਹਾਰੇ ਹਾਰੇ ਜਪ ਜਾਪੇ ਰੱਖਣ ਹਾਰ ਗੋਵਿੰਦ ਗੁਰ ਆਪੇ ਆਪਣੇ ਸੇਵਕ ਕੋ ਸਦਾ ਪ੍ਰਤਿਪਾਰੈ ਭਗਤ ਜਨਾ ਕੇ ਸਾਸ નિਹਾਰੈ ਮਾਨਸਕੀ ਕਹ ਕੇ ਤਕ ਬਾਤ ਜਮ ਤੇ ਰਾਖੈ ਦੇ ਕਰ ਹਾਥ ਨਿਰਮਲ ਸੋਭਾ ਨਿਰਮਲ ਰੀਤਿ ਪਾਰ ਬ੍ਰਹਮ ਆਇਆ ਮਾਣੇ ਚੀਤੇ ਕਰ ਕਿਰਪਾ ਗੁਰ ਦੀਨੋ ਦਾਨ ਨਾਨਕ ਪਾਇਆ ਨਾਮ ਨਿਧਾਨ ਭੈਰ ਮਹੱਲਾ ਪੰਜਵਾ ਕਰਨ ਕਾਰਨ ਸਮਰੱਥ ਗੁਰ ਮੇਰਾ ਜੀ ਅਪਰਾਣ ਸੁਖ ਦਾਤਾ ਨੇਰਾ ਭੈ ਭੰਜਨ ਅਬਨਾਸੀ ਰਾਏ ਦਰਸ਼ਨ ਦੇਖਿਆ ਸਭ ਦੁੱਖ ਜਾਏ ਜਤ ਕਤ ਪਿਖ ਤੇਰੀ ਸਰਣਾ ਬਾਲੇ ਬਲ ਜਾਈ ਸਤ ਗੁਰ ਚਰਣਾ ਰਹਾਉ ਪੂਰਨ ਕਾਮ ਮਿਲੇ ਗੁਰਦੇਵ ਸਭ ਫਲ ਦਾਤਾ ਨਿਰਮਲ ਸੇਵ ਕਰ ਗਹਿ ਲੀਨੇ ਆਪਣੇ ਦਾਸ RAM ਨਾਮ ਰਿਦ ਦਿਓ ਨਿਵਾਸ ਸਦਾ ਆਨੰਦ ਨਾਹੀ ਕਿਛ ਸੋਗ ਦੁਖ ਦਰਦ ਨਹਿ ਬਿਆਪੈ ਰੋਗ ਸਭ ਕਿਛੁ ਤੇਰਾ ਤੂ ਕਰਨ ਹਾਰ ਪਾਰ ਬ੍ਰਹਮ ਗੁਰ ਅਗਮ ਅਪਾਰ ਨਿਰਮਲ ਸੋਭਾ ਅਚਰਜ ਬਾਣੀ ਪਾਰ ਬ੍ਰਹਮ ਪੂਰਨ ਮਨਿ ਬਾਣੀ ਜਾਲੇ ਥਾਲੇ ਮਹੀਲ ਰਬਿਆ ਸੋਏ ਨਾਨਕ ਸਭ ਕਿਛ ਪ੍ਰਭ ਤੇ ਹੋਏ ਪੈਰੋ ਮਹੱਲਾ ਪੰਜਵਾ ਮਨ ਤਨ ਰਤਾ ਰਾਮ ਰੰਗ ਚਰਣੇ ਸਰਬ ਮਨੋਰਥ ਪੂਰਨ ਕਰਨੇ ਆਠ ਪਹਿਰ ਗਾਵਤ ਭਗਵੰਤ ਸਤਿਗੁਰ ਦੀਨੋ ਪੂਰਾ ਮੰਤ ਸੋ ਵਡਭਾਗੀ ਜਿਸ ਨਾਮ ਪਿਆਰ ਤਿਸ ਕੈ ਸੰਗ ਤਰੈ ਸੰਸਾਰ ਰਹਾਉ ਸੋਈ ਗਿਆਨੀ ਜੇ ਸਿਮਰੈ ਏਕ ਸੋ ਧਨਵੰਤਾ ਜਿਸ ਬੋਧ ਦੇ ਬੇਬੇਕ ਸੋ ਕੁਲਵੰਤਾ ਜੇ ਸਿਮਰੈ ਸੁਆਮੀ ਸੋ ਪਤਵੰਤਾ ਜੇ ਆਪ ਪਛਾਨੀ ਗੁਰ ਪ੍ਰਸਾਦ ਪਰਮ ਪਦ ਪਾਇਆ ਗੁਣ ਗੋਪਾਲ ਦਿਨ ਰਹਿਨੇ ਧਿਆਇਆ ਟੂਟੇ ਬੰਧਨ ਪੂਰਨ ਆਸਾ ਹਰ ਕੇ ਚਰਨ ਰਧਾ ਮਾਹੇ ਨਿਵਾਸਾ ਕਹੋ ਨਾਨਕ ਜਾ ਕੇ ਪੂਰਨ ਕਰਮਾ ਸੋ ਜਨ ਆਇਆ ਪ੍ਰਭ ਕੀ ਸਰਨਾ ਆਪਿ ਪਵਿੱਤ ਪਾਵਨ ਸਾਬੇ ਕੀਨੇ RAM ਰਸਾਇਣ ਰਸਨਾ ਚੀਨੇ ਪੈਰ ਮਹੱਲਾ ਪੰਜਵਾ ਨਾਮ ਲੈਤ ਕਿਛ ਬਿਗਨ ਨਾ ਲਾਗੇ ਨਾਮ ਸੁਨਤ ਜਮ ਦੂਰੋ ਭਾਗੈ ਨਾਮ ਲੈਤ ਸਭ ਦੁਖ ਨਾਸ ਨਾਮ ਜਪਤ ਹਰ ਚਰਨ ਨਿਵਾਸ ਨਿਰਬਿਗਨ ਭਗਤ ਭਜ ਹਰ ਹਰ ਨਾਮ ਰਸ ਕੇ ਰਸ ਕੇ ਹਰ ਕੀ ਗੁਣ ਗਾਉ ਰਹਾਉ ਹਰ ਸਿਮਰਤ ਕਿਛ ਚਾਖ ਨ ਜੋ ਹੈ ਹਰ ਸਿਮਰਤ ਦੈਂਤ ਦੇਉ ਨਾ ਪੋਹੈ ਹਰ ਸਿਮਰਤ ਮੋਹ ਮਾਨ ਨਾ ਬਧੈ ਹਰ ਸਿਮਰਤ ਗਰਬ ਜੋਨ ਨਾ ਰੁਧੈ ਹਰ ਸਿਮਰਨ ਕੀ ਸਗਲੀ 베ਲਾ ਹਰ ਸਿਮਰਨ ਬਹੁ ਮਾਹੇ ਇਕੇਲਾ ਜਾਤ ਅਜਾਤ ਜਪੈ ਜਨ ਕੋਏ ਜੋ ਜਾਪੈ ਤਿਸ ਕੀ ਗਤ ਹੋਏ ਹਰ ਕਾ ਨਾਮ ਜਪੀਐ ਸਾਧ ਸੰਗੈ ਹਰ ਕੇ ਨਾਮ ਕਾ ਪੂਰਨ ਰੰਗ ਨਾਨਕ ਕਾ ਪ੍ਰਭ ਕਿਰਪਾ ਧਾਰੇ ਸਾਸ ਸਾਸ ਹਰ ਦੇ ਹੋ ਚਿਤਾਰੇ ਪੈਰੋ ਮਹੱਲਾ ਪੰਜਵਾ ਆਪੇ ਸਾਸਤ ਆਪੇ ਬੇਦ ਆਪੇ ਘਾਟੇ ਘਾਟੇ ਜਾਣੈ ਭੇਦ ਜੋਤ ਸਰੂਪ ਜਾ ਕੀ ਸਭ ਵਥ ਕਰਨ ਕਰਣ ਪੂਰਨ ਸਮਰਥ ਸਭ ਕੀ ਓਟ ਗਹੋ ਮਨ ਮੇਰੇ ਚਰਨ ਕਮਲ ਗੁਰਮੁਖ ਆਰਾਧੋ ਦੁਸ਼ਮਨ ਦੂਖ ਨ ਆਵੈ ਨੇਰੇ ਰਹਾਓ ਆਪੇ ਵਣ ਤ੍ਰਿਣ ਤ੍ਰਿ ਭਮਣ ਸਾਰ ਜਾ ਕੈ ਸੂਤ ਪਰੋਇਆ ਸੰਸਾਰ ਆਪੇ ਸਿਵ ਸ਼ਕਤੀ ਸੰਜੋਗੀ ਆਪੇ ਨਿਰਬਾਣੀ ਆਪੇ ਭੋਗੀ ਜਤ ਕਤ ਪੇਖੋ ਤਤ ਤਤ ਸੋਏ ਤਿਸ ਬਿਨ ਦੂਜਾ ਨਾਹੀ ਕੋਏ ਸਾਗਰ ਤਰੀਐ ਨਾਮ ਕਹਿ ਰੰਗ ਗੁਣ ਗਾਵੇ ਨਾਨਕ ਸਾਧ ਸੰਗ ਮੁਕਤ ਭੁਗਤ ਜੁਗਤ ਵਾਸ ਜਾ ਕੈ ਊਣਾ ਨਾਹੀ ਕਿਛ ਜਨ ਤਾਕੈ ਕਰ ਕਿਰਪਾ ਜਿਸ ਹੋਏ ਸੋ ਪਰਸੰਨ ਨਾਨਕ ਦਾਸ ਸੇਈ ਜਨ ਧਨ ਪੈਰ ਮਹੱਲਾ ਪੰਜਵਾ ਭਗਤਾ ਮਨ ਆਨੰਦ ਗੋਬਿੰਦ ਅਸਥਿਤ ਭਏ ਬਿਨਸੀ ਸਭ ਚਿੰਦ ਪੈ ਭ੍ਰਮ ਬਿਨਸ ਗਏ ਖਿਨ ਮਾਹਿ ਪਾਰ ਬ੍ਰਹਮ ਵਸਿਆ ਮਨ ਆਏ ਰਾਮ ਰਾਮ ਸੰਤ ਸਦਾ ਸਹਾਈ ਕਾਰ ਬਾਹਰ ਨਾਲੇ ਪਰਮੇਸ਼ਰ ਰਵ ਰਹਿਆ ਪੂਰਨ ਸਭ ਠਾਇ ਰਹਾਉ ਧਨ ਮਾਲ ਜੋਬਨ ਜੁਗਤ ਗੋਪਾਲ ਜੀ ਆਪ੍ਰਾਣ ਨਿਤ ਸੁਖ ਪ੍ਰਤਿਪਾਲ ਆਪਣੇ ਦਾਸ ਕੋ ਦੇ ਰੱਖੇ ਹੱਥ ਨਿਮਖ ਨਾ ਛੋੜੈ ਸਦ ਹੀ ਸਾਥ ਹਰਿ ਸਾ ਪ੍ਰੀਤਮ ਅਵਰਨ ਕੋਈ ਸਾਰ ਸੰਭਾਲੇ ਸਾਚਾ ਸੋਏ ਮਾਤ ਪਿਤਾ ਸਤ ਬੰਧ ਨਰਾਇਣ ਆਦਿ ਜੁਗਾਦ ਭਗਤ ਗੁਣ ਗਾਇਣ ਤਿਸ ਕੀ ਧਰ ਪ੍ਰਭ ਕਾ ਮਨ ਜੋਰ ਏਕ ਬਿਨਾ ਦੂਜਾ ਨਹੀਂ ਹੋਰ ਨਾਨਕ ਕੈ ਮਨ ਇਹ ਪੁਰਖ ਆਰਥ ਪ੍ਰਭ ਹਮਾਰਾ ਸਾਰੇ ਸੁਆਰਥ ਭੈਰੋ ਮਹੱਲਾ ਪੰਜਵਾ ਭੈ ਕਉ ਪੋ ਪੜਿਆ ਸਿਮਰਤ ਹਰ ਨਾਮ ਸਗਲ ਬਿਆਦਿ ਮਿਟੀ ਤ੍ਰਿਗੁਣ ਕੀ ਦਾਸ ਕੇ ਹੋਏ ਪੂਰਨ ਕਾਮ ਰਹਾਓ ਹਰ ਕੇ ਲੋਕ ਸਦਾ ਗੁਣ ਗਾਵਹਿ ਤਿਨ ਕਉ ਮਿਲਿਆ ਪੂਰਨ ਧਾਮ ਜਨਕਾ ਦਰਸ ਬਾਂਛੈ ਦਿਨ ਰਾਤੀ ਹੋਏ ਪੁਨੀਤ ਧਰਮ ਰਾਏ ਜਾਮ ਕਾਮ ਕ੍ਰੋਧ ਲੋਭ ਮਦ ਨਿੰਦਾ ਸਾਧ ਸੰਗ ਮਿਟਿਆ ਅਭਿਮਾਨ ਐਸੇ ਸੰਤ ਭੇਟੇ ਵੱਡ ਭਾਗੀ ਨਾਨਕ ਤਿਨ ਕੈ ਸਦ ਕੁਰਬਾਨ ਪੈਰੋ ਮਹੱਲਾ ਪੰਜਵਾ ਪੰਚ ਮਜਮੀ ਜੋ ਪੰਚ ਨਾ ਰਾਖੈ ਮਿਥਿਆ ਰਸਨਾ ਨਿਤ ਉਠੇ ਭਾਖੈ ਚੱਕਰ ਬਣਾਏ ਕਰੇ 파ਖੰਡ ਝੋਰੇ ਝੋਰੇ ਪਚੈ ਜੈਸੇ ਤਰੰਡ ਹਰ ਕੇ ਨਾਮ ਬਿਨਾ ਸਭ ਝੂਠ ਬਿਨ ਗੁਰ ਪੂਰੇ ਮੁਕਤ ਨ ਪਾਈਐ ਸਾਚੀ ਦਰਗਹਿ ਸਾਕਤ ਮੂਠ ਰਹਾਉ ਸੋਈ ਕੁਚੀਲ ਕੁਦਰਤ ਨਹੀਂ ਜਾਣੈ ਲੀਪਿਆ ਛਾਏ ਨਾ ਸੋਚੇ ਹਰ ਮਾਨੈ ਅੰਤਰ ਮੈਲਾ ਬਾਹਰ ਨਿਤ ਧੋਵੈ ਸਾਚੀ ਦਰਗਹਿ ਆਪਣੀ ਪਾਤੇ ਖੋਵੈ ਮਾਇਆ ਕਾਰਣ ਕਰੇ ਉਪਾਉ ਕਬਹਿ ਨ ਘਾਲੈ ਸਿੱਧਾ ਪਾਉ ਜਿਨ ਕੀਆ ਤਿਸ ਚੀਤ ਨ ਆਣ ਕੂੜੀ ਕੂੜੀ ਮੁਖ ਵਖਾਣ ਜਿਸਨੋ ਕਰਮ ਕਰੀ ਕਰਤਾਰ ਸਾਧ ਸੰਗ ਹੋਏ ਤਿਸ ਵਿਵਹਾਰ ਹਰ ਨਾਮ ਭਗਤ ਸਿਉ ਲਾਗਾ ਰੰਗ ਕਹੋ ਨਾਨਕ ਤਿਸ ਜਨ ਨਹੀਂ ਭੰਗ ਭੈਰ ਮਹੱਲਾ ਪੰਜਾਬਾ ਨਿੰਦਕ ਕਾ ਫਿਟਕੇ ਸੰਸਾਰ ਨਿੰਦਕ ਕਾ ਝੂਠਾ ਵਿਵਹਾਰ ਨਿੰਦਕ ਕਾ ਮੈਲਾ ਆਚਾਰ ਦਾਸ ਆਪਣੇ ਕਉ ਰਖ ਨਹਾਰ ਨਿੰਦਕ ਮੁਆ ਨਿੰਦਕ ਕੈ ਨਾਲੇ ਪਾਰ ਬ੍ਰਹਮ ਪਰਮੇਸ਼ਰ ਜੰਦ ਰਾਖੇ ਨਿੰਦਕ ਕੈ ਸਿਰ ਕੜਕੇ ਓ ਕਾਲ ਰਹਾਉ ਨਿੰਦਕ ਕਾ ਕਹਿਆ ਕੋਏ ਨ ਮਾਨੈ ਨਿੰਦਕ ਝੂਠ ਬੋਲ ਪਸ਼ੂਤਾਨੇ ਹਾਥ ਪਸ਼ੋ ਰਹੇ ਸਿਰ ਧਰਨ ਲਗਾਹੇ ਨਿੰਦਕ ਕੋ ਦਈ ਛੋਡ ਨਾ ਹੈ ਹਰ ਕਾ ਦਾਸ ਕਿਛ ਬੁਰਾ ਨ ਮੰਗਾਏ ਨਿੰਦਕ ਕੋ ਲਾਗੇ ਦੁਖ ਸੰਗੇ ਬਗਲੇ ਜਿਉ ਰਹਿਆ ਪੰਖ ਪਸਾਰੇ ਮੁਖ ਤੇ ਬੋਲਿਆ ਤਾਂ ਕੱਢਿਆ ਵਿਚਾਰ ਅੰਤਰ ਜਾਮੀ ਕਰਤਾ ਸੋਏ ਹਰ ਜਨ ਕਰੈ ਸੋ ਨਿਹ ਚੱਲੋ ਹੋਏ ਹਰ ਕਾ ਦਾਸ ਸਾਚਾ ਦਰਬਾਰ ਜਨ ਨਾਨਕ ਕਹਿਆ ਤਤਿ ਵਿਚਾਰ ਪੈਰੋ ਮਹੱਲਾ ਪੰਜਵਾ ਦੋਇ ਕਰ ਜੋਰ ਕਰੋ ਅਰਦਾਸ ਜਿਉ ਪਿੰਡ ਧਨ ਤਿਸ ਕੀ ਰਾਸ ਸੋਈ ਮੇਰਾ ਸੁਆਮੀ ਕਰਨ ਹਾਰ ਕੋਟ ਬਾਰ ਜਾਈ ਬਲੇ ਹਾਰ ਸਾਧੂ ਧੂਰੇ पुनीत करी मन के विकार मिटे प्रभु सिमरत जन्म जन्म की मैल हरि रहाओ जाके ग्रह मह सगल निधान जाकी सेवा पायय मान सगल मनोरथ पूरन हार जी अपरान भगतन आधार काटे काटे अंतर सगले परगास जापे जापे जीव है भगत गुणतास जाकी सेब ना बिरथी जाय मन तन अंतर एक तिहाई गुरु उपदेश दया संतोष नाम निधान निर्मल इहो थोक कर किरपा लीजै लडलाए ਚਰਨ ਕਮਲ ਨਾਨਕ ਨਿਤ ਧਿਆਏ ਪੈਰੋ ਮਹੱਲਾ ਪੰਜਵਾ ਸਤਿਗੁਰ ਆਪਣੇ ਸੁਣੀ ਅਰਦਾਸ ਕਾਰਜ ਆਇਆ ਸਗਲਾ ਰਾਸ ਮਨ ਤਨ ਅੰਤਰ ਪ੍ਰਭੂ ਤੇ ਆਇਆ ਗੁਰਪੂਰੇ ਦਰ ਸਗਲ ਚੁਕਾਇਆ ਸਭ ਤੇ ਵੱਡ ਸਮਰੱਥ ਗੁਰਦੇਵ ਸਭ ਸੁਖ ਪਾਈ ਜਿਸ ਕੀ ਸੇਵ ਰਹਾਉ ਜਾ ਕਾ ਕੀਆ ਸਭ ਕਿਛ ਹੋਏ ਤਿਸ ਕਾ ਅਮਰ ਨ ਮੀਟੈ ਕੋਏ ਪਾਰ ਬ੍ਰਹਮ ਪਰਮੇਸ਼ਰ ਅਨੂਪ ਸਫਲ ਮੂਰਤ ਗੁਰ ਤਿਸ ਕਾ ਰੂਪ ਜਾ ਕੈ ਅੰਤਰ ਬਸੈ ਹਰ ਨਾਮ ਜੋ ਜੋ ਪਿਖੈ ਸੋ ਬ੍ਰਹਮ ਗਿਆਨ 20 ਵਿਸਵੇ ਜਾ ਕੈ ਮਨ ਪਰਗਾਸ ਤਿਸ ਜਨ ਕੈ ਪਾਰ ਬ੍ਰਹਮ ਕਾ ਨਿਵਾਸ ਤਿਸ ਗੁਰ ਕੋ ਸਦ ਕਰੀ ਨਮਸਕਾਰ ਤਿਸ ਗੁਰ ਕੋ ਸਦ ਜਾਓ ਬਲਿਹਾਰ ਸਤ ਗੁਰ ਕੇ ਚਰਨ ਤੋਏ ਤੋਏ ਪੀਵਾ ਗੁਰ ਨਾਨਕ ਜਾਪੇ ਜਾਪ ਸਦ ਜੀਵਾ ਰਾਗ ਭੈਰੋ ਮਹੱਲਾ ਪੰਜਵਾ ਪੜਤਾਲ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਰਤਪਾਲ ਪ੍ਰਭ ਕਿਰਪਾਲ ਕਵਨ ਗੁਣ ਗਨੀ ਅਨੇਕ ਰੰਗ ਬਹੁਤ ਰੰਗ ਸਰਬ ਕੋ ਧਨੀ ਰਹਾਉ ਅਨੇਕ ਗਿਆਨ ਅਨੇਕ ਧਿਆਨ ਅਨੇਕ ਜਾਪ ਜਾਪ ਤਾਪ ਅਨੇਕ ਗੁਣਿਤ ਤਨ ਤੇ ਲਾ ਲੇਤ ਅਨੇਕ ਧਾਰ ਮੁਨੀ ਅਨੇਕ ਨਾਦ ਅਨੇਕ ਬਾਜ ਨਿਮਖ ਨਿਮਖ ਅਨੇਕ ਸਵਾਦ ਅਨੇਕ ਦੋਖ ਅਨੇਕ ਰੋਗ ਮਿਟੇ ਜਸ ਸੁਨੀ ਨਾਨਕ ਸੇਵ ਅਪਾਰ ਦੇਵ ਟਟਹਿ ਖਟਹਿ ਬਰਤ ਪੂਜਾ ਗਵਨ ਭਵਨ ਯਾਤ੍ਰ ਕਰਨ ਸਗਲ ਫਲ ਪੁਨੀ ਪੈਰੋ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਤਮ ਮਹਾਰਾਮ ਰਾਮ ਮਹ ਆਤਮ ਜੀਨਸ ਗੁਰ ਵਿਚਾਰਾ ਅੰਮ੍ਰਿਤ ਬਾਣੀ ਸਬਦਿ ਪਛਾਣੀ ਦੁਖ ਕਾਟੈ ਹਉ ਮਰ ਨਾਨਕ ਹਉ ਮੈ ਰੋਗ ਬੁਰੇ ਜਹ ਦੇਖਾਂ ਤਹ ਏਕਾ ਬੇਦਨ ਆਪੇ ਬਖਸੈ ਸਭ ਦੇ ਧੁਰੇ ਰਹਾਓ ਆਪੇ ਪਰਖੇ ਪਰਖਣ ਹਾਰੈ ਬਹੁਰ ਸੂਲਾਕ ਨਾ ਹੋਈ ਜਿਨਕ ਨਦਰ ਭਈ ਗੁਰ ਮੇਲੇ ਪ੍ਰਭ ਪਹਾਣਾ ਸੱਚ ਸੋਈ ਪਉਣ ਪਾਣੀ ਬੈਸੰਤ ਰੋਗੀ ਰੋਗੀ ਧਰਤ ਸਭੋਗੀ ਮਾਤ ਪਿਤਾ ਮਾਇਆ ਦੇਹ ਸੇ ਰੋਗੀ ਰੋਗੀ ਕੋਟੰਬ ਸੰਜੋਗੀ ਰੋਗੀ ਬ੍ਰਹਮਾ ਵਿਸ਼ਨ ਸਰੁਦਰਾ ਰੋਗੀ ਸਗਲ ਸੰਸਾਰਾ ਹਾਰੇ ਪਦ ਚੀਨੇ ਭੈ ਸੇ ਮੁਕਤੇ ਗੁਰ ਕਾ ਸਬਦ ਵਿਚਾਰਾ ਰੋਗੀ ਸਾਤ ਸਮੁੰਦ ਸ ਨਦੀਆਂ ਖੰਡ ਪਤਾਲ ਸੇ ਰੋਗ ਭਰੇ ਹਰ ਕੇ ਲੋਕ ਸੇ ਸਾਚੇ ਸੁਹੇਲੇ ਸਰਬੀ ਥਾਈ ਨਦਰ ਕਰੇ ਰੋਗੀ ਖਟ ਦਰਸ਼ਨ ਭੇਖ ਧਾਰੀ ਨਾ ਨਾ ਹਠੀ अनेका ਬੇਦਕ ਤੇਬ ਕਰਹਿ ਕਹਿ ਬਪਰੇ ਨਹਿ ਬੂਝੇ ਇਕ ਇਕਾ ਮਿੱਠ રસ ਖਾਏ ਸੁ ਰੋਗ ಪರಿਜੈ ਕੰਧ ਮੂਲ ਸੁਖ ਨਹੀਂ ਨਾਮ ਵਿਸਾਰ ਚਲਹ ਅਨ ਮਾਰਗੇ ਅੰਤ ਕਾਲ ਪਛਤਾਹੀ ਤੀਰਥ ਭਰਮ ਰੋਗ ਨਾ ਛੂਟਸ ਪੜਿਆ ਬਾਦ ਬਿਬਾਦ ਭਇਆ ਦੁਬਦਾ ਰੋਗ ਸੋ ਅਧਿਕ ਵੱਡੇ ਰਾ ਮਾਇਆ ਕਾ ਮੋਹਤਾਜ ਭਇਆ ਗੁਰਮੁਖ ਸਾਚਾ ਸਬਦ ਸਲਾਹ ਹੈ ਮਨ ਸਾਚਾ ਤਿਸ ਰੋਗ ਗਿਆ ਨਾਨਕ ਹਰ ਜਨ ਅਨੰਦ ਨਿਰਮਲ ਜਿਨ ਕੋ ਕਰਮ ਨਿਸ਼ਾਨ ਪਿਆ ਗੁਰਮੁਖ ਸਾਚਾ ਸ਼ਬਦ ਸਲਾਹ ਹੈ ਮਨ ਸਾਚਾ ਤਿਸ ਰੋਗ ਗਿਆ ਨਾਨਕ ਹਰ ਜਨ ਅਨੰਦ ਨਿਰਮਲ ਜਿਨ ਕੋ ਕਰਮ ਨਿਸਾਨ ਪਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਆਪ ਜੀ ਸਰਵਣ ਕਰ ਰਹੇ ਸੀ ਸ੍ਰੀ ਸਹਿਜ ਪਾਠ ਤਨ ਤਨ ਨੂੰ ਸ੍ਰੀ ਗੁਰੂ ਸਤਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 1153 ਤੱਕ ਪਹਿਰੋ ਰਾਗ ਦੇ ਵਿੱਚ ਸੱਚੇ ਪਾਸ਼ਾ ਜੀ ਕਿਰਪਾ ਕਰ ਰਹੇ ਹਨ ਧੰਤਾ ਦੇ ਜੋ ਸਾਰੇ ਪਰਿਵਾਰ ਜੋ ਨਾਲ ਨਰਬਾਣੀ ਪੜ ਰਹੇ ਹੋ ਸੁਣ ਰਹੇ ਹੋ ਅਜ਼ਾਸ ਹੈ ਸਤਿਗੁਰ ਜੀ ਕਿਰਪਾ ਕਰਨ ਸਭ ਨੂੰ ਬਿਵੇਕ ਬਦ ਬਖਸ਼ਿਸ਼ ਕਰਨ ਘਰ ਪਰਿਵਾਰਾਂ ਸੁਖ ਸ਼ਾਂਤੀ ਵਰਤਾਉਣ ਦੁਸਤੀਆਂ ਬਖਸ਼ਣ ਨਾਮਦਾਨ ਬਖਸ਼ਿਸ਼ ਨੂੰ ਤੋਂ ਆ ਅਗਲੀ ਹਾਜ਼ਰੀ ਲੈ ਕੇ ਤੁਹਾਡੀ ਸੇਵਾ ਅੱਜ ਫਿਰ ਹਾਜ਼ਰ ਹੋਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ